ਪਿਛਲਿਆਂ ਸਮਿਆਂ ਤੋਂ ਖੇਤੀ ਦੇ ਵਿੱਚ ਗੱਲ ਚੱਲ ਰਹੀ ਸੀ ਕਿ ਇਹਨੂੰ ਲਾਹੇਵੰਦਾਂ ਧੰਦਾ ਤੇ ਬਣਾਉਣਾ ਹੈ ਬਟ ਫਾਰਮਰ ਦੀ ਇਨਕਮ ਡਬਲ ਕਰ ਦੇਵਾਂਗੇ। ਇਹ ਸਿਰਫ ਇੱਕ ਅੰਕੜਿਆਂ ਦਾ ਝੋਲ ਮੋਲ ਹੀ ਨਜ਼ਰ ਆ ਰਿਹਾ ਹੈਗਾ। ਪਹਿਲਾਂ ਮਾਣਯੋਗ ਪ੍ਰਧਾਨ ਮੰਤਰੀ ਜੀ ਨੇ ਇਹ ਗੱਲ ਕਹੀ ਕਿ ਮੈਂ 2022 ਤੱਕ ਸਮੁੱਚੇ ਭਾਰਤ ਦੇ ਕਿਸਾਨਾਂ ਦੀ ਜਿਹੜੀ ਆਮਦਨੀ ਉਹ ਦੋ ਗੁਣਾ ਕਰ ਦਿਆਂਗਾ। ਉੱਥੇ ਕੁਝ ਸਮੇਂ ਦੇ ਬਾਅਦ ਹੀ ਗੱਲਾਂ ਦੇ ਉੱਠਣੇ ਦੇ ਵਿਚਾਰ ਸ਼ੁਰੂ ਹੋ ਗਏ ਕਿ ਤੁਸੀਂ ਪ੍ਰੋਡਕਸ਼ਨ ਡਬਲ ਦੀ ਗੱਲ ਕਰ ਰਹੇ ਹੋ ਕਿਉਂਕਿ ਤੁਹਾਡੀਆਂ ਗੱਲਾਂ ਆਮਦਨੀ ਡਬਲ ਕਰਨ ਵੱਲ ਕੁਝ ਨਹੀਂ ਨਜ਼ਰ ਆ ਰਹੀਆਂ ਕਿ ਤੁਸੀਂ ਉਹਦੀ ਆਮਦਨੀ ਡਬਲ ਕਰਨ ਨਾਲ ਗੱਲ ਕਰ ਰਹੇ ਹੋ। ਜੇ ਉਸ ਵੇਲੇ ਦੇ ਹਿਸਾਬ ਨਾਲ ਅਸੀਂ ਚੱਲਦੇ ਜੋ ਸਾਡਾ ਗਰੋਥ ਰੇਟ ਚੱਲ ਰਿਹਾ ਸੀ ਅਤੇ 16-17% ਦੇ ਕੋਲ ਐਗਰੀਕਲਚਰ ਦੇ ਵਿੱਚ ਗਰੋਥ ਚਾਹੀਦੀ ਹੈ ਜਿਹੜੀ ਕਿ ਦੁਨੀਆ ਦੇ ਕਿਸੇ ਕੰਟਰੀ ਵਿੱਚ ਨਹੀਂ ਹੋ ਪਾਈ ਔਰ ਉਸ ਵੇਲੇ ਅਸੀਂ ਮੌਜੂਦਾ 6% ਦੇ ਇਰਦ ਗਿਰਦ ਫਿਰ ਰਹੇ ਸੀ। ਤਾਂ ਹੀ 2022 ਤੱਕ ਕਿਸਾਨੀ ਦਾ ਜਿਹੜਾ ਆਮਦਨੀ ਦੀ ਗੱਲ ਚੱਲ ਰਹੀ ਹੈ ਡਬਲ ਹੋਣ ਦੀ ਉਹ ਅਸੀਂ ਅਚੀਵ ਕਰ ਸਕਦੇ ਸਾਂ, ਜਿਹੜਾ ਕਿ ਬਿਲਕੁਲ ਨਾਮੁਮਕਿਨ ਲੱਗ ਰਿਹਾ। ਔਰ ਅੱਜ 2022 ਆ ਗਿਆ, ਹੁਣ ਅਸੀਂ ਕਿਤੇ ਵੀ ਕਿਸਾਨੀ ਡਬਲ ਕਰਨ ਦੇ ਨੇੜੇ ਤੇੜੇ ਤਾਂ ਲੱਗ ਹੀ ਨਹੀਂ ਰਹੀ ਫਾਰਮ ਇਨਕਮ ਦੇ। ਉੱਤੋਂ ਧੰਨਾ ਸੇਠਾਂ ਦੇ ਮੋਢਿਆਂ 'ਤੇ ਚੜ੍ਹ ਕੇ ਜਿਹੜੇ 3 ਕਿਸਾਨ ਵਿਰੋਧੀ ਕਾਨੂੰਨ ਲੈ ਆਏ ਔਰ ਸਾਰੀਆਂ ਲੋਕਤੰਤਰਿਕ ਕਦਰਾਂ ਕੀਮਤਾਂ ਨੂੰ ਛਿੱਕੇ ਢੰਗ ਕੇ ਜਿਸ ਤਰ੍ਹਾਂ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਅਤੇ ਫਿਰ ਰਾਜ ਸਭਾ ਦੇ ਰੌਲੇ ਰੱਪੇ ਵਿੱਚ ਪਾਸ ਕਰਾਤਾ ਗਿਆ, ਸਮੁੱਚੇ ਦੇਸ਼ ਦਾ 2 ਸਾਲ ਲਗਾਤਾਰ ਖਰਾਬ ਹੋਏ ਇਸ ਰੌਲੇ ਗੌਲੇ ਦੇ ਵਿੱਚ। ਕਿਸਾਨੀ ਨੇ ਸਮਝ ਲਿਆ ਵੀ ਇਹ ਸਰਕਾਰ ਤੱਕ ਇਹ ਸਹੀ ਗੱਲ ਨਹੀਂ ਪਹੁੰਚ ਰਹੀ। ਦੇਸ਼ ਦੇ ਕੋਨੇ ਕੋਨੇ 'ਚੋਂ ਕਿਸਾਨ ਹਰ ਸਰਕਾਰ ਦਾ ਵਿਰੋਧ ਝੱਲਦੇ ਹੋਏ ਹੱਦਾਂ ਬੰਨੇ ਟੱਪ ਕੇ ਦਿੱਲੀ ਪਹੁੰਚ ਗਏ, ਬਾਰਡਰਾਂ 'ਤੇ ਧਰਨਾ ਲਾਇਆ, 1.5 ਸਾਲ ਦੇ ਲਗਭਗ ਇਹ ਚੱਲਿਆ, ਮੁੜ ਕੇ ਇਹ ਕਿਸਾਨ ਵਿਰੋਧੀ ਬਿੱਲ ਵਾਪਸ ਲੈ ਲਏ ਜਦੋਂ ਕਿ ਆਰਡੀਨੈਂਸ ਰਾਹੀਂ ਇਹ ਬਣਾਏ ਗਏ ਸਨ। ਕਿਤੇ ਇੱਕ ਪ੍ਰਦੇਸ਼ ਦੇ ਵਿੱਚ ਜਦੋਂ ਕਿ ਆਲਰੇਡੀ ਇੰਪਲੀਮੈਂਟ ਹੋ ਚੁੱਕੇ ਸਨ ਕਿਤੇ ਕੋਈ ਚੀਜ਼ ਦੀ ਨਜ਼ਰ ਆਈ, ਕਿਸੇ ਨੂੰ ਆਸ ਦੀ ਕਿਰਨ ਨਜ਼ਰ ਆਈ? ਅਖੀਰ ਇਹ ਵਾਪਸ ਲੈਣੇ ਪਏ, ਇਹ ਕਹਿ ਕੇ ਕਿ ਅਸੀਂ MSP ਦੇ ਉੱਤੇ ਵੀ ਵਿਚਾਰ ਕਰਾਂਗੇ। MSP ਕਹਿ ਦਿੱਤੀ ਗਈ। ਅੱਜ ਦੇ ਦਿਨ ਤੱਕ ਕਿਸਾਨ ਯੂਨੀਅਨਾਂ ਫਿਰ ਸਰਗਰਮ ਹੋ ਰਹੀਆਂ ਨੇ, ਫਿਰ ਧਰਨੇ ਲਾਉਣ ਲਈ ਮੁਸ਼ਕਲ ਉਹਨਾਂ ਨੂੰ ਆ ਗਈ ਹੈ ਕਿ ਕੋਈ ਸੁਣ ਨਹੀਂ ਰਿਹਾ। ਇਹਦਾ ਮਤਲਬ ਵੀ ਜਿੰਨਾ ਸੱਤਾ ਸੰਘਰਸ਼ ਹੋਇਆ ਔਰ ਜਿੰਨਾ ਕਿਸਾਨੀ ਨੂੰ ਨੀਵਾਂ ਕਰਕੇ ਪੇਸ਼ ਕੀਤਾ ਗਿਆ ਔਰ ਮੁੜ ਸਮਝੌਤੇ ਦੀ ਗੱਲ ਕਰਦੇ ਆਉਂਦੇ ਹੋਏ ਯੂਨੀਲੈਟਰਲੀ ਇੱਕੋ ਪਾਸੇ ਇੱਕ ਤਰਫਾ ਫੈਸਲਾ ਕਰਕੇ ਬਿੱਲ ਵਾਪਸ ਲੈ ਲਏ, ਉਹਦਾ ਹਾਸਲ ਕੀ ਹੋਇਆ?